Thank you.
ਸਤਿਗੁਰੂ ਜੀ ਹਾ ਕੋ ਇਸਦਾ ਦੇਹਾ ਫਲ ਪਾਏ Thank you.
Thank you.
ਹੱਥੀ ਦਿੱਤੀ ਪ੍ਰਭ ਦੇ ਨਹਾਰੇ ਜਨਮ ਮਰਨ ਜਨਮ ਮਰਨ ਲੋਕ ਸਭ ਨਹਾਰੇ ਹਾਂ
Thank you.
ਸਤ ਸੰਗਤ ਨਾਮ ਦਾ ਹੈ ਜਿੱਥੋਂ ਹਰ ਪਾਇਆ ਜਿੱਥੋਂ ਹਰ ਪਾਇਆ ਸਤਸੰਗ ਗੁਰੂ ਦੀ ਸੰਗਤ ਗੁਰੂ ਗ੍ਰੰਥ ਸਾਹਿਬ ਦੀ ਸੰਗਤ ਇਸ ਤੋਂ ਬਗੈਰ ਨਹੀਂ ਸਤ ਸੰਗਤ ਨਾਮ ਦਾਨ ਹੈ ਜਿੱਥੋਂ ਹਰ ਪਾਇਆ ਜਿਨਕੇ ਪੋਤੇ ਪੁੱਲ ਹੈ ਤਿੰਨੀ ਦਰਸ਼ਨ ਪਾਇਆ ਹਰ ਦਿਸੈ ਜਿਨਕੇ ਪੋਤੇ ਪੁੱਲ ਹੈ ਤਿੰਨੀ ਦਰਸ਼ਨ ਪਾਇਆ ਸਤਿਗੁਰ ਮਿਲੇ ਨਾਉ ਪਾਈਐ ਨਾਨਕ ਸਤਿਗੁਰ ਮਿਲੇ ਵਜਾ ਜੋੜੀ ਹੋਣਾ ਨਾਨਕ ਪੁੱਛਣ ਸਿੱਖ ਅਰਦਾਸ ਜੇ ਮੈਂ
ਕੰਮ ਅਗੋਚ ਸਤਿਗੁਰੂ ਬੋਲੇ ਮੁਖਦੇ ਸੋ ਸੰਸਾਰੀ ਕਾਜੋ ਕੀ ਸੁਖੀਆ ਨੇਜਰ ਨੀਵ ਸਾਰ ਕਲਾਰੀ ਧਰੇ ਅਵਤਾਰੀ ਪਹਿਲਾ ਹੀ ਕੰਮ ਹੋਇਆ ਗੁਰੂ ਹਰਿ ਦੇ ਸਾਹਿਬ ਪਹਿਲੇ ਨੇ ਗੁਰੂ ਸਾਹਿਬ ਨੇ ਭੇਜਿਆ ਸੀ ਪਰ ਅਰਜਨ ਦੇ ਜਾਓ ਹੋਣਾ ਸੀ ਨਕਸ਼ਾ ਭਰਿਆ ਸੀ ਇੱਦਾਂ ਗਏ ਬਾਬਾ ਜੀ ਨੇ ਕਿਹਾ ਬਸ ਇੱਦਾਂ ਬਾਬਾ ਜੀ ਬੁੱਢਾ ਜੀ ਬਾਬਾ ਜੀ ਐਵੇਂ ਨਹੀਂ ਨੇਚਾ ਦੇ ਨਾਲ ਜਾਵੇ ਫਿਰ ਬਾਬਾ ਜੀ ਨੇ ਕਿਹਾ ਸੀ ਇਹ ਗੁਰੂ ਸਾਹਿਬ ਨੇ ਕਹਾਉਣਾ ਮੈਂ ਕੌਣ ਮੈਂ ਕੀ ਕਹਿ ਸਕਦਾ ਫਿਰ ਜਾਓ ਇੱਦਾਂ ਜੁਗ ਜੁਗ ਸਤਿਗੁਰ ਧਰੇ ਅਵਤਾਰੀ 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 ਜਿਸ ਮਿਲਿਆ ਮਨ ਹੋਏ ਆਨੰਦ ਆਨੰਦ ਨਾ ਹੋਇਆ ਤਾਂ ਵਿਖੀ ਹੋਇਆ ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਐ ਜੇ ਕੀ ਕਿਹਾ ਮਨ ਕੀ ਨਮਸਕਾਰ ਕਿਉਂ ਮਿਲੇ ਗੁਰੂ ਸਾਹਿਬ ਦੇਖੋ ਗੁਰੂ ਸਾਹਿਬ ਦੇ ਕੋਲ ਜਾਣਾ ਗੁਰੂ ਸਾਹਿਬ ਦੇ ਕੋਲ ਮੱਥਾ ਟੇਕੋ ਗੁਰੂ ਸਾਹਿਬ ਦੇ ਕੋਲ ਬੈਠੋ ਇਹ ਸਾਰੀਆਂ ਚੀਜ਼ਾਂ ਮਿਲਦੀਆਂ ਹਨ ਜੇ ਆਪਾਂ ਦਾਸ ਦੀ ਹੈ ਅੱਜ ਦੀ ਗੱਲ ਅੰਮ੍ਰਿਤਸਰ ਗਿਆ ਭਾਈ ਜਗਦਾ ਰਾਮ ਸਿੰਘ ਸੀ ਮੈਂ ਜਾ ਕੇ ਮੱਥਾ ਟੇਕਿਆ ਮੈਨੂੰ ਜਿੱਦਾਂ ਆਉਂਦਾ ਕਿ ਮੈਂ ਪਹਿਲਾਂ ਗੱਲ ਦੱਸਾਂ ਜਦੋਂ ਜਾਣਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਦੋਂ ਜਾਣਾ ਫਿਰ ਤਾਂ ਮੋਟੀ ਜਿਹੀ ਗੱਲ ਦੱਸਣ ਲੱਗਾ ਅਫਸਰ ਹੈ ਅਫਸਰ ਅਫਸਰ ਹੈ ਜ਼ਿਲ੍ਹੇ ਦਾ ਉਹ ਅਫਸਰ ਹੈ ਉਹਦੇ ਕੋਲ ਜਿੰਨੀ ਵਾਰੀ ਜਾਏਗਾ ਨਾ ਉਹਦਾ ਬੰਦਾ ਅੰਦਰ ਉਹ ਸਲੂਟ ਮਾਰੇਗਾ ਜਦੋਂ ਉੱਥੋਂ ਮੁੜ ਕੇ ਆਏਗਾ ਫਿਰ ਉਹ ਸਲੂਟ ਮਾਰੇਗਾ ਇਹ ਉਹਨੂੰ ਕਰਨਾ ਪੈਣਾ ਹੈ ਜਦੋਂ ਜਾਣਾ ਤਾਂ ਵੀ ਸਲੂਟ ਮਾਰਨਾ ਜਦੋਂ ਫਿਰ ਆਉਣਾ ਹੈ ਫਿਰ ਸਲੂਟ ਮਾਰ ਕੇ ਫਿਰ ਆਏ ਅਸੀਂ ਗੁਰੂ ਸਾਹਿਬ ਕੋਲ ਜਾਣਾ ਕਿੱਦਾਂ ਜਾਣਾ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਕੋਲ ਕਿੱਦਾਂ ਜਾਣਾ ਹੈ ਜਦੋਂ ਜਾਣਾ ਹੈ ਐਨ ਗੁਰੂ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਪੰਜ ਸਿੰਘਾਂ ਦੀ ਅਤੇ ਜਾ ਕੇ ਗੁਰੂ ਸਾਹਿਬ ਦਾਸ ਜੋੜ ਜੋ ਕਰ ਜੋੜ ਕਰੀ ਅਰਦਾਸ ਜੋ ਕਰ ਜੋ ਕਹਿੰਦੇ ਨਾ ਜੋ ਕਰ ਜੋੜ ਦਾਸ ਜੋੜ ਕੇ ਫਿਰ ਮੱਥਾ ਟੇਕਣਾ ਤਾਂ ਸਾਰਾ ਹੀ ਮੱਥਾ ਨਾ ਮੱਥਾ ਵੀ ਨਾ ਕੋਈ ਵੱਡੀ ਸਾਡੇ ਰੱਖ ਫਿਰ ਮੱਥਾ ਸਤਿਗੁਰੂ ਜਿਹਾ ਕੋ ਕਿਸਦਾ ਦੇਹਾ ਪਲ ਪਾਏ ਜਿੱਦਾਂ ਦਾ ਸਤਿਗੁਰੂ ਨੂੰ ਯਾਦ ਕਰਨਾ ਜਦੋਂ ਕੀਤਾ ਹੁਣ ਢਾਡੀ ਦਾ ਪ੍ਰਗਟ ਦਾ ਪੰਜ ਮਿੰਟ ਦਾ ਸ਼ਬਦ ਕਰਕੇ ਨਾਮ ਸਾਹਿਬ ਪੜ੍ਹ ਦੇਣਾ ਹੁਣ ਢਾਡੀ ਸਤਿ ਸ਼੍ਰੀ ਅਕਾਲ।
Thank you.